ਇੱਧਰ ਸਾਡਾ ਇਹ ਬਜ਼ੁਰਗ ਕੁੱਤਾ ਧੁੱਪੇ ਬੈਠਾ ਹੋਇਆ ਮਈ ਦੇ ਮਹੀਨੇ ਵਿੱਚ। ਪਗੀ ਠੰਡ ਲੱਗਦੀ ਆ, ਕਈ ਪਾਸੇ ਗੜੇ ਪੈ ਗਏ ਨਾ ਤੇ ਮੌਸਮ ਠੰਡਾ ਠੰਡਾ ਹੋ ਗਿਆ ਤੇ ਸੁੱਤੀ ਉੱਠ ਕੇ ਧੁੱਪ ਸੇਕਣ ਆਈ। ਠੰਡ ਲੱਗਦੀ ਪੱਗੂ? ਰਾਤੀ ਵੀ ਠੰਡ ਲੱਗਦੀ ਸੀ ਨਾ, ਕੰਬਲ ਦਿੱਤਾ ਮੈਂ ਪੱਗੂ ਤੇ ਫਿਰ ਇੰਨੀ ਠੰਡ ਲੱਗੀ। ਠੰਡ ਲੱਗਦੀ ਸੀ, ਬਹੁਤ ਠੰਡ ਹੋ ਗਈ ਪੱਗੂ। ਦੇਖ ਸੁਸਤੀ।